ਸ਼ੇਰ ਸੁਣਾਓ। ਜ਼ਿੰਦਗੀ ਚ ਕਦੇ ਹਿੰਮਤ ਨਾ ਹਾਰੋ, ਜ਼ਿੰਦਗੀ ਚ ਕਦੇ ਹਿੰਮਤ ਨਾ ਹਾਰੋ, ਤੇ ਰੱਬ ਨੂੰ ਵੀ ਨਾ ਵਿਸਾਰੋ। ਹੱਸਦੇ ਖੇਡਦੇ ਜ਼ਿੰਦਗੀ ਗੁਜ਼ਾਰੋ, ਦੁੱਖਾਂ ਦਾ ਮੁਸ਼ਕਲਾਂ ਦਾ ਜੇ ਕਰਨਾ ਜੇ ਖਾਤਮਾ, ਹਰ ਵੇਲੇ ਕਹਿੰਦੇ ਰਹੋ ਤੇਰਾ ਸ਼ੁਕਰ। ਸਾਡੇ ਕਪੂਰ ਸਾਹਿਬ ਨੇ ਹੈਲੋ ਦਾਰਾ ਬੋਲ ਬੋਲ ਦੰਡੀ ਸਵਾਮੀ ਮਹਾਰਾਜ ਕੀ ਜੈ, ਬੋਲ ਸ਼ੰਕਰ ਭਗਵਾਨ ਕੀ ਜੈ, ਜੈ ਜੈ ਸ਼੍ਰੀ ਰਾਧੇ। ਬਾਬਾ ਜੀ ਇੱਧਰ ਆਓ, ਤੁਸੀਂ ਆਪਣੇ ਦੇਖੋ।
ਲੁਧਿਆਣੇ ਦੀ ਗੱਲ ਕਰਦਾ ਨਜ਼ਰ ਆਇਆ ਦੇਸ਼ ਦੇ ਹਰੇਕ ਤੋਂ ਪਾਰਲੀਮੈਂਟ ਦੇ ਕੰਮ ਵਿੱਚ ਲੁਧਿਆਣਾ ਗੁੰਡੇਗਾ ਲੁਧਿਆਣਾ ਦੀਆਂ ਜਿਹੜੀਆਂ ਤਮਾਮ ਦਿੱਕਤਾਂ ਔਰ ਸੱਚੇ ਪਾਤਸ਼ਾਹ ਕਿਰਪਾ ਕਰੇ ਕਿਉਂਕਿ ਵਾਰੀ ਚੌਦਾ ਕਰੇ ਕਰਾਵੇ ਮੇਰਾ ਮੁੱਖ ਨਹੀਂ ਕੁਛ ਨਹੀਂ ਜੋ ਕੁਛ ਸੋਚਿਆ ਸੱਚੇ ਪਾਤਸ਼ਾਹ ਦੀ ਕਿਰਪਾ ਤੋਂ ਬਿਨਾਂ ਪਤਾ ਨਹੀਂ ਹੁੰਦਾ ਸੋ ਮੇਰੇ ਵਾਰੀ ਚੋਂ ਸਪਨਾ ਹੈਗਾ ਕਿਉਂਕਿ ਹਜੇ ਰਾਜਨੀਤੀ ਦਾ ਪੜਾਅ ਲੰਮਾ ਹੈ ਲੰਮਾ ਜਿਹਾ ਕਰਦਾ ਹਜੇ ਕੇਵਲ 46 ਸਾਲ ਦੀ ਉਮਰ ਹੈ ਸੋ ਇਹ ਹੁੰਦਾ ਕਿ ਇੱਕ ਵਾਰੀ ਬੜੀ ਮੌਕਾ ਲੈ ਕੇ ਅਤੇ ਮੁੜ ਕੇ ਫਿਰ ਲੰਬੇ ਨੂੰ ਛੋੜਾ ਕਿਉਂਕਿ ਰਾਜਨੀਤੀ ਦੇ ਵਿੱਚ ਜੋ ਜਿਹੜਾ ਕਰੈਕਟਰ ਖਰਾਬ ਹੋ ਗਿਆ ਫਿਰ ਬੰਦੇ ਦਾ ਸਭ ਕੁਛ ਖਰਾਬ ਹੋ ਗਿਆ ਤੁਹਾਡੀ ਇਮੇਜ ਖਰਾਬ ਹੋ ਗਈ ਸੋ ਸਪਨਾ ਵੀ ਨਜ਼ਰ ਆ ਰਿਹਾ ਅਰੇ ਨੂੰ ਕਿਸੇ ਨਾ ਕਿਸੇ ਦੇ ਦੇਸ਼ ਦੇ ਰਕਸ਼ਿਤ ਇਹ ਮੇਰੀ ਮਨੋਕਾਮਨਾ ਪੂਰੀ ਮੇਰੀ ਇੱਛਾ ਰਹੇਗੀ ਬਹੁਤ ਸਾਰੇ ਮੁੱਦੇ ਨੇ ਫਿਰ ਉਹ ਤੁਹਾਡੇ ਨਾਲ ਅੱਗੇ ਭਾਸ਼ਣ ਵੀ ਕਰਾਂਗੇ ਜਗ੍ਹਾ ਵਾਟਾਂ ਕਰਾਂਗੇ ਇੰਡਸਟਰੀ ਦਾ ਮੁੱਦਾ ਹੈ ਪੋਲਿਊਸ਼ਨ ਦਾ ਮੁੱਦਾ ਹੈ ਹੈਲਥ ਸਿਸਟਮ ਨੂੰ ਲੈ ਕੇ ਬਹੁਤ ਸਾਰੇ ਇਸ਼ੂਜ਼ ਬਣੇ ਨੋਇਕ ਆਰਡਰ ਦਾ ਇਸ਼ੂ ਹੈਗਾ ਔਰ ਹਮਾਰਾ ਪਿਸ਼ੂ ਦਾ ਬਹੁਤ ਵੱਡਾ ਲੁਧਿਆਣੇ ਦੇ ਵਿੱਚ ਇਸ਼ੂ ਹੈ ਡਰੱਗਸ ਦਾ ਬਹੁਤ ਵੱਡੇ ਇਸ਼ੂਜ਼ ਨੇ ਸੋ ਹਾਂ ਹਮਾਰਾ ਕੁੱਤੇ ਹਮਾਰਾ ਪਸ਼ੂ ਸੋ ਇਹਨਾਂ ਬਾਰੇ ਤੁਸੀਂ ਕਿਸੇ ਦੇ ਆਹ ਦੇ ਇੱਧਰ
ਭਾਜੀ ਜਦੋਂ ਮਹਾਰਾਜ ਕੋਈ ਮਾਰਨਿੰਗ ਅੰਕਲ ਮਾਰਨਿੰਗ ਸਰ ਰਾਜਾ ਸਰ ਮਾਰਨਿੰਗ ਬ੍ਰਦਰ ਕੀ ਤੁਸੀਂ ਬੈਕ ਸਾਈਡ ਦੇਖ ਰਹੇ ਹੋ ਸਾਡਾ ਮਾਰਨਿੰਗ ਯਾਰ ਮੈਨੂੰ ਬਸ ਇਹਦਾ ਦੱਸਦਾ ਰਿਹਾ ਕਰੀ ਦੀਪਕ ਜੀ ਆ ਜਾਓ ਇੱਕ ਮਿੰਟ ਆ ਜਾਓ ਆ ਜਾਓ ਆ ਜਾਓ ਜੀ ਆਓ ਆਓ ਦੀਪਕ ਜੀ ਹੁਣ ਆਪਣਾ ਕਰ ਗਿਆ ਯਾਰ ਸਰ ਇੱਧਰ ਇੱਧਰ ਦੇਖ ਕੇ ਦੇਖ ਕੇ ਦੇਖ ਕੇ ਮੈਂ ਹੋ ਗਿਆ ਹੋ ਗਿਆ ਹੋ ਗਿਆ ਇੱਧਰ ਦੇਖ ਕੇ ਸਰ ਇੱਧਰ ਦੇਖ ਕੇ ਆਸੂ ਸਰ ਇੱਧਰ ਆਸੂ ਇੱਧਰ
ਮੁੰਡੇ ਦੀ ਭਰ ਹਾਂ